श्रोमणी अकाली दल यार शुरू करिए करो करो जी करो क्वाइट एक मिनट जी यार लेट मी स्टार्ट श्रोमणी अकाली दल ते बीजेपी दी लीडरशिप आज सारे मानयोग गवर्नर साहब नु मिले कि पंजाब विच डेमोक्रेसी नाम दी चीज ही नहीं रही। पंजाब दी सरकार ने आज ये लोकल बॉडी इलेक्शंस नु जितने वास्ते एक बड़ी कॉन्सपरेसी नाल गेम खेडी, जिस कॉन्सपरेसी दे हिस्सा सरकार दे मुलाजम ते कांग्रेस पार्टी सी। सब तो पहले कॉन्सपरेसी च उन्होंने जो डीलिमिटेशन कीती, उन्होंने अपने हिसाब नाल डीलिमिटेशन कीती। जेडे साडे उम्मीदवार सी, जेडे मेयर दे कैंडिडेट सी, बड़ी स्ट्रैटजी ना सरकार दे अफसरां तों उन्होंने वो रिजर्व कराए। उहदे बाद हल्के इस तरीके नाल डिजाइन किए जिहड़ा उन्होंने सूट किया जाए। किसी हल्के च 1500 वोट है, किसी हल्के च 10000 वोट है। उहदे बाद जो देखिया कि इलेक्शन हुण कराउणा पैणा है, इकदम अनाउंस किया विदाउट वार्निंग, चलो वह भी कोई गल नहीं। फिर उन्होंने पता सी कि साडी उहदे इलेक्शनां च बुरी हाल होने है, क्योंकि झूठ ते पलंदे ते आ सरकार बनी सी। उन्होंने कहा कि आपां अफसरां नाल बुलाई मीटिंग, सीएम साहब ने सारे ने, जिथे कांग्रेस के वर्कर एमएलए ने अपने रिटर्निंग अफसर नाल मीटिंग करके एक स्ट्रैटजी बनाई, एसएसपी नाल बैठे कि किवें इन्हां दे कागज असीं दाखिल नहीं करन देने। फिर इन्होंने साडे उम्मीदवारां दे कांग्रेस कागज दाखिल ही नहीं करन दित्ते। पहले उन्होंने एनओसी नहीं दित्तियां, जे बाई चांस एनओसी मिल भी गई, वह एनओसी असीं नाल भी अटैच की है। फिर भी जिवें खेमकर एग्जाम्पल है, उन्होंने क्या कि आ गलत ऐसा तो दिती गई ते रिजेक्ट कर दिते। उहदे बाद जिहड़े उम्मीदवार जिन्हें कागज दाखिल भी हो गए, कई थोनू एग्जाम्पल दऊंगा, जिवें लहरे च एग्जाम्पल है कि झूठा बंदा खड़ा करके झूठा साइन करा के मूनक दे विच उन्होंने कैंडिडेट दे नॉमिनेशन रिजेक्ट करते, जो कानून दे बिल्कुल गलत है। कानून कहिंदा है कि वीडियोग्राफी दे सामने कागज वापस हो सकते है। वो बंदा बेचारा चंडीगढ़ है, उहदे झूठे साइन करके कांग्रेस ब्लॉक कर दिया। हुण उन्होंने एसएचओ दी ड्यूटी लाई कि तुसी जिन्हें भी अकाली दल बीजेपी दे कैंडिडेट है सारिआं दे घरां छापे वज रहे है, उन्हों डराया धमकाया जा रहा है। जो उन्होंने रिश्तेदार कोई मुलाजम है, उस मुलाजम नूं प्रेशर पाया जा रहा है। सेल टैक्स डिपार्टमेंट नूं इंस्ट्रक्शंस आ गई है कि जेड़े अकाली दल बीजेपी कैंडिडेट है उन्होंने सारे रिकॉर्ड कढ़ो ते सारा प्रेशर पाया जाए। पुलिस नूं खुली छुट्टी, पुलिस ने कांग्रेस वर्कर गुंडागर्दी करन दे कीते। साडे जिहड़े सीनियर एमएलए वर्गे कैंडिडेटां दे वी पुलिस ने सामने पुलिस की कॉन्सपरेसी नाल हमले किए जा रहे हैं। आईजी लेवल दे अफसर मॉनिटर कर रहे हैं गुंडागर्दी नूं। जिस सूबे विच जिहड़ी पुलिस का काम कानून मेनटेन करना, जे पुलिस ही कानून तोड़न ते लग जाए, अपनी वर्दी ला के कांग्रेस पार्टी की वर्दी पाले, ए तो माड़ी हालात किस सूबे च नहीं हो सकती। अज आईजी लेवल दे अफसर डीएसपी एसएसपी अपनी वर्दी ला के कांग्रेस की वर्दी पा के आप मॉनिटर कर रहे हैं। तो वड्डी गल है, कांग्रेस पार्टी के प्रधान का अज तुसीं बयान देखो, बयान कहिंदा वह कौन हुंदा है डीआईजी कहण वाला कि 307 विड्रॉ की गई है। मैं पूछना चाहना, जाखड़ साहब मुख्यमंत्री पंजाब दे है या चीफ मिनिस्टर पंजाब कैप्टन अमरिंदर सिंह है? हुण सानूं आई नहीं, मैनूं तां शक होण लग गया, पता नहीं दोनों च कौन है। जाखड़ साहब कहिंदे असीं जिहड़े अफसर ने कि डीआईजी ने कहा है, टीवी सारे सामने कहा है, उहदे ते मैं असीं एक्शन लवांगे। यार कानून कौन चला रहा? तुसीं हैरान है जो हालात इन्नी बिगड़ गई कि हुण थाणियां विच चीफ मिनिस्टर की फोटो नहीं लगती, थाणियां विच एमएलएयां दी फोटो लग रही है थानेदार दे पिछे। तुसीं कोई कानून कोई भी तोड़े, पर जे कानून सब तो पहले कानून उन्होंने तोड़िया कि आईजी नूं अरेस्ट करनगे।
ਕੀ ਕਾਂਗਰਸ ਦੇ MLA ਜੀਰੇ ਨੂੰ ਅਰੈਸਟ ਕਰਨਗੇ? ਕੀ ਉਹ ਜਿਹੜੇ ਬੰਦਿਆਂ ਨੇ ਗੋਲੀਆਂ ਚਲਾਈਆਂ ਉਹਨਾਂ ਨੂੰ ਅਰੈਸਟ ਕਰਨਗੇ? ਮੈਂ ਕੈਪਟਨ ਸਾਹਿਬ ਨੂੰ ਪੁੱਛਣਾ ਚਾਹੁੰਦਾ, ਥੋੜੀ ਵੀਡੀਓ ਦੇਖੋ ਜਿੱਥੇ ਉਹਨਾਂ ਦੇ ਪੁਲਿਸ ਨਾਲ ਮਿਲ ਕੇ ਗੋਲੀਆਂ ਚਲਾ ਰਹੀ ਹੈ, ਪੱਥਰ ਮਾਰੀ ਹੈ, ਦੱਸੋ ਉਹਨੇ ਅਰੈਸਟ ਕੀਤਾ? ਸਾਡਾ ਡੈਮੋਕ੍ਰੇਟਿਕ ਰਾਈਟ ਹੈ ਪ੍ਰੋਟੈਸਟ ਕਰਨਾ, ਜੇ ਸਾਡੇ ਤੇ ਵਰਕਰਾਂ ਤੇ, ਜੇ ਪੰਜਾਬ ਦੀ ਜਨਤਾ ਤੇ ਜੇ ਜ਼ੁਲਮ ਹੋਏ ਅਸੀਂ ਪ੍ਰੋਟੈਸਟ ਕਰਾਂਗੇ। ਆਹ ਡੈਮੋਕ੍ਰੇਟਿਕ ਰਾਈਟ ਹੈ ਪੰਜਾਬ ਦੀ ਜਨਤਾ ਨੂੰ, ਡੈਮੋਕ੍ਰੇਟਿਕ ਰਾਈਟ ਖੋਇਆ ਜਾ ਰਿਹਾ ਪੰਜਾਬ ਦੀ ਜਨਤਾ ਦਾ। ਸੋ ਪ੍ਰੋਟੈਕਟ, ਜੇ ਡੈਮੋਕ੍ਰੇਟਿਕ ਰਾਈਟ ਹੀ ਸਰਕਾਰ ਖੋਏ ਤੇ ਆਹ ਰਾਈਟ ਹੈ ਸਾਡਾ। ਸੁਖਬੀਰ ਜੀ, ਕਾਂਗਰਸ ਜਦੋਂ ਕਾਂਗਰਸ ਵਿਪਕਸ਼ ਮੇ ਸੀ ਉਹ ਕਹਿੰਦੀ ਸੀ ਕਿ ਪੁਲਿਸ ਕਾ ਰੰਗ ਨੀਲਾ ਹੋ ਗਿਆ, ਹੁਣ ਤੁਸੀਂ ਕਹਿ ਰਹੇ ਹੋ ਕਿ ਕਹਤੇ ਪੁਲਿਸ। ਤੁਸੀਂ ਇੱਕ ਵਾਰ ਦੱਸੋ ਐਗਜ਼ਾਮਪਲ ਵੇਰ ਕਾਂਗਰਸ ਨੇ ਪ੍ਰੋਟੈਸਟ ਕੀਤਾ ਹੋਏ ਸਾਡੀ ਸਰਕਾਰ ਦੇ ਦੌਰਾਨ, ਇੱਕ ਐਗਜ਼ਾਮਪਲ ਦੇ ਦਿਓ। ਕੈਪਟਨ ਸਾਹਿਬ ਕਿਤੇ ਨੇ ਪ੍ਰੋਟੈਸਟ ਕੀਤਾ ਹੋਇਆ? ਜੇ ਨਹੀਂ ਪ੍ਰੋਟੈਸਟ ਕੀਤਾ ਇਹਦਾ ਮਤਲਬ ਕੋਈ ਗਲਤ ਨਹੀਂ ਹੋਇਆ। ਹੁਣ ਸਾਰਾ ਪੰਜਾਬ, ਸਾਰੇ ਲੋਕੀ ਪ੍ਰੋਟੈਸਟ ਤੇ ਆਏ ਪਏ, ਕਿਉਂ? ਕਿਉਂਕਿ ਇੱਥੇ ਧਾਂਦਲੀਆਂ, ਗੁੰਡਾਗਰਦੀ ਸ਼ਰੇਆਮ ਫੈਲ ਗਈ। ਸਰਕਾਰ ਦਾਵਾ ਕਰਦੀ ਕਿ ਡਰੱਗਸ ਅਸੀਂ ਪੰਜਾਬ ਦੇ ਵਿੱਚੋਂ ਖਤਮ ਕਰ ਦਿੱਤੀ ਹੈ, NCB ਦੇ ਡਾਇਰੈਕਟਰ ਉਹਨਾਂ ਦੇ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਰੇਵ ਪਾਰਟੀਜ਼ ਹੋ ਰਹੀ ਨੇ। ਤੁਸੀਂ ਕੈਪਟਨ, ਐਕਚੁਅਲੀ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਵਿੱਚ ਮੁੱਖ ਮੰਤਰੀ ਕੈਪਟਨ ਸਾਹਿਬ ਦਾ ਕੋਈ ਕੰਟਰੋਲ ਨਹੀਂ, DGP ਦਾ ਕੋਈ ਕੰਟਰੋਲ ਨਹੀਂ। ਹੁਣ ਕੀ ਹੋ ਰਿਹਾ, MLA DGP ਤੇ CM ਬਣ ਗਏ ਆਪਣੇ ਹਲਕੇ ਦੇ। MLA ਡਿਸਾਈਡ ਕਰਦਾ ਕਿਹੜੇ ਪੁਲਿਸ ਵਾਲੇ ਕਿਹਨੂੰ ਡਰੱਗਸ ਖੋਲਣ ਛੁੱਟੀ ਦੇਣੀ ਹੈ, ਵੇਚਣ ਵਾਸਤੇ ਕਿਹਨੂੰ ਬੰਦ ਕਰਨਾ, ਭਾਵੇਂ ਹਰਿਆ ਹੋਵੇ ਭਾਵੇਂ ਹਾਰਿਆ ਜਿੱਤਾ। ਜਿਹੜਾ ਇਹਨਾਂ ਦਾ ਕੈਂਡੀਡੇਟ ਹੈ ਉਹ ਹੁਣ ਚੀਫ ਮਿਨਿਸਟਰ ਤੇ DGP ਬਣ ਗਿਆ, ਹੁਣ ਉਹਦੀ ਫੋਟੋ ਲੱਗਣ ਲੱਗੀ ਥਾਣਿਆਂ ਚ, ਅਫਸਰਾਂ ਚ, ਹੁਣ ਉਹ ਡਿਸਾਈਡ ਕਰਦਾ। ਆਹੀ ਕਾਰਨ ਹੈ ਜਿਹੜਾ ਸ਼ਰੇਆਮ ਡਰੱਗ ਫੈਲ ਰਹੀ ਹੈ, ਕਿਉਂਕਿ MLA ਇਕੱਲੇ ਪੈਸੇ ਕਮਾਉਣ ਤੇ ਲੱਗ ਗਿਆ। ਤੁਸੀਂ ਕੈਪਟਨ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ ਪ੍ਰਤੀਗਿਆ ਕਰਨ, ਉਹਨਾਂ ਨੇ ਸਹੁੰ ਖਾਧੀ ਹੈ, ਪ੍ਰਤੀਗਿਆ ਕੀਤੀ ਹੈ ਕਿ ਇਨਸਾਫ਼ ਕਰਨਗੇ। ਜਿਹੜੀਆਂ ਗੋਲੀਆਂ ਚਲਾਈਆਂ ਜਿਹੜੀ ਪੁਲਿਸ ਵਾਲੇ ਜਿਹੜੇ ਉੱਥੇ ਕਰਾ ਰਹੇ ਹੈ, ਕੀ ਉਹਨਾਂ ਦੀ ਪ੍ਰਤੀਗਿਆ ਝੂਠੀ ਨਹੀਂ ਗਈ? ਜੇ SHO ਬੋਲ ਰਿਹਾ, ਕੀ ਤੁਸੀਂ ਉਹਨਾਂ ਨੂੰ ਇਨਕਰੇਜ ਕਰ ਰਿਹਾ, ਉਹਦੇ ਤੇ ਕੋਈ ਐਕਸ਼ਨ ਕਰਨਾ? ਜੇ ਸਰਕਾਰ, ਗਾਂਧੀ ਜੀ ਨੇ ਪ੍ਰੋਟੈਸਟ ਕੀਤਾ ਸੀ, ਕਿਉਂ ਕੀਤਾ ਸੀ? ਕਿਉਂਕਿ ਅੰਗਰੇਜ਼ਾਂ ਨੇ ਜ਼ੁਲਮ ਕੀਤਾ ਸੀ, ਆਜ਼ਾਦੀ ਭਾਵੇਂ ਸੀ। ਆਹ ਡੈਮੋਕ੍ਰੇਟ ਦੁਨੀਆਂ ਵਿੱਚ ਪ੍ਰੋਟੈਸਟ ਉਦੋਂ ਕਰੀਦਾ ਜਦੋਂ ਪਾਣੀ ਸਿਰ ਤੇ ਉੱਤੋਂ ਦੀ ਟੱਪ ਜੇ। ਹੁਣ ਜਦੋਂ ਮਾਰ ਹੀ ਦੇਣਗੇ ਸਾਡੇ ਵਰਕਰਾਂ ਦੇ, ਅਟੈਕ ਹੀ ਕਰਨ ਲੱਗੇ, ਜੋ ਡੈਮੋਕ੍ਰੇਟਿਕ ਰਾਈਟ ਹੀ ਪੰਜਾਬ ਦੇ ਵਿੱਚ ਜਨਤਾ ਦਾ ਖਤਮ ਕਰ ਦਿੱਤਾ, ਫਿਰ ਜਨਤਾ ਕੋਲ ਚਲਾ ਕੀ ਹੈ? ਸ਼ਕਲ ਵੀ ਨੀ ਦੇਖਣਾ ਚਾਹੁੰਦਾ, ਇਸ਼ੂ ਡਿਵਾਈਡ ਨਾ ਕਰੋ, ਇਸ਼ੂ ਨਾ ਡੋਟ। ਤੁਸੀਂ ਸਾਂਬਲਾ ਸਾਹਿਬ ਜ਼ਿਆਦਾ ਨਾ ਕੀ ਕਰੋ ਯਾਰ, ਅੱਜ ਜਿਹੜਾ ਅਸੀਂ ਲੋਕਤੰਤਰ ਨੂੰ ਬਚਾਉਣ ਦੇ ਲਈ, ਜਿਹਦਾ ਪਿਛਲੇ ਦਿਨਾਂ ਤੋਂ ਤੁਸੀਂ ਦੇਖ ਰਹੇ ਹੋ ਕਿ ਬੜੇ ਤਰੀਕੇ ਨਾਲ ਉਹਦੀ ਹੱਤਿਆ ਕੀਤੀ ਜਾ ਰਹੀ ਹੈ, ਲੋਕਤੰਤਰ ਖਤਮ ਕੀਤਾ ਜਾ ਰਿਹਾ, ਉਹਨੂੰ ਬਚਾਉਣ ਦੇ ਲਈ ਅੱਜ ਅਕਾਲੀ ਦਲ ਔਰ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਇੱਕ ਵਫਦ ਹੈ ਉਹ ਗਵਰਨਰ ਸਾਹਿਬ ਨੂੰ ਮਿਲਿਆ ਸੀ। ਔਰ ਜਿਸ ਤਰ੍ਹਾਂ ਇਸ ਚੁਣਾਵ ਦੇ ਵਿੱਚ ਇੱਕ ਪੁਲਿਸ ਜਿਹੜੀ ਹੈ ਉਹ ਪੁਲਿਸ ਦਾ ਕੰਮ ਨਾ ਕਰਕੇ ਕਿ ਕਾਂਗਰਸ ਦਾ ਵਿੰਗ ਦੇ ਰੂਪ ਦੇ ਵਿੱਚ ਕੰਮ ਕਰ ਰਹੀ ਹੈ, SHO ਉਹਨਾਂ ਦੇ ਵਿੰਗ ਦੇ ਰੂਪ 'ਚ ਕੰਮ ਕਰ ਰਹੇ ਆ, ਔਰ ਉਹਦਾ ਜਿਹੜਾ ਨੁਕਸਾਨ ਲੋਕਤੰਤਰ ਦੇ ਵਿੱਚ ਅੱਜ ਜਿਹੜੀ ਆ ਲੋਕਤੰਤਰ ਖਤਮ ਕੀਤਾ ਜਾ ਰਿਹਾ, ਜਿਸ ਤਰ੍ਹਾਂ ਉਹਨਾਂ ਦੇ ਪਰਚੇ ਨਾ ਦਾਖਲ ਕਰਨਾ, NOC ਨਾ ਦੇਣਾ, ਔਰ ਜੇ ਵਿਦਡਰੋਲ ਫਾਰਮ ਵੀ ਆਪ ਹੀ ਸਾਈਨ ਕਰਕੇ, ਔਰ ਜਦੋਂ ਉਹਨਾਂ ਨੂੰ ਕਿਸੇ ਨੂੰ ਪੁੱਛਿਆ ਜਾਂਦਾ ਕਿ ਤੁਸੀਂ ਉਹਦੀ ਵੀਡੀਓ ਦਿਖਾਲੋ ਕਿੱਥੇ ਹੈ ਜਿੱਥੇ ਤੁਸੀਂ ਉਹ ਵੀਡੀਓ ਰਿਕਾਰਡ ਕੀਤੀ, ਉਹਨੇ ਵਿਦਡਰੋਲ ਕੀਤਾ ਉਸ ਬੰਦੇ ਨੇ, ਤੇ ਕਹਿੰਦੇ ਸਾਡਾ ਕੈਮਰਾ ਖਰਾਬ ਸੀ, ਯਾਨੀ ਬੜੇ ਉਲਟੇ ਸਿੱਧੇ ਜਿਹੇ ਜਵਾਬ ਦਿੱਤੇ ਜਾਂਦੇ ਆ। ਔਰ ਇਸ ਤਰ੍ਹਾਂ ਕਿ ਜਿਸ ਤਰ੍ਹਾਂ ਤੁਹਾਡੇ ਦੇਖਿਆ ਕਿ ਗੁੰਡਾ ਰਾਜ ਕਿਸ ਤਰ੍ਹਾਂ ਚੱਲ ਰਿਹਾ, ਪੁਲਿਸ ਰਾਜ ਕਿਸ ਤਰ੍ਹਾਂ ਚੱਲ ਰਹੀ ਹੈ, ਕਿ ਅਗਰ ਜਾਖੜ ਸਾਹਿਬ ਕਹਿੰਦੇ ਆ ਕਿ ਕੋਈ ਕੌਣ ਹੁੰਦਾ 307 ਦਾ ਪਰਚਾ ਦਾ ਜਿਹੜੇ ਕੈਂਸਲ ਕਰਨ ਵਾਲਾ, ਭਾਵ ਉਹਨਾਂ ਨੂੰ ਇਹ ਸਾਬਤ ਕਰਦਾ ਕਿ ਉਹਨਾਂ ਦਾ ਜਿਹੜਾ ਪੁਲਿਸ ਦੇ ਉੱਤੇ ਕੰਟਰੋਲ ਕਾਂਗਰਸ ਦਾ ਆ, ਕਿਤੇ ਉਹਦੇ 'ਚ ਕਿਤੇ ਅਫਸਰ ਸ਼ਾਹੀ ਜਾਂ DGP ਜਾਂ ਬਾਕੀ ਸਾਰਿਆਂ ਦੇ ਅਫਸਰਾਂ ਦਾ ਬਾਕੀ ਕੰਟਰੋਲ ਨਹੀਂ ਹੈ, ਸਿਰਫ ਕਾਂਗਰਸ ਦੇ ਨੇਤਾ ਦਾ। ਔਰ ਬ੍ਰਹਮ ਮਹਿੰਦਰਾ ਦਾ ਵੀ ਫੋਨ ਆਇਆ, ਜਿਹੜਾ ਤੁਸੀਂ ਬਿਆਨ ਦੇਖਿਆ ਕਿ ਅਸੀਂ ਦੜਾ ਦੜਾ ਕੇ ਮਾਰਾਂਗੇ, ਭਾਵ ਇੱਕ ਸਿੱਧੀ ਸਿੱਧੀ ਗੁੰਡਾਗਰਦੀ। ਇੱਕ ਜੇ ਸਰਕਾਰ ਦਾ ਮੰਤਰੀ ਦਾ ਇਹ ਐਸਾ ਬਿਆਨ ਆਵੇ,
ਉਹਦੇ ਤੋਂ ਸਮਝ ਲੈਣਾ ਚਾਹੀਦਾ ਕਿ ਲੋਕਤੰਤਰ ਨਾਂ ਦੀ ਚੀਜ਼ ਕਿਤੇ ਨਹੀਂ ਹੈਗੀ ਔਰ ਉਸ ਲੋਕਤੰਤਰ ਨੂੰ ਬਚਾਉਣ ਦੇ ਲਈ ਅੱਜ ਅਸੀਂ ਵਿਸ਼ੇਸ਼ ਰੂਪ ਦੇ ਵਿੱਚ ਜਿਹੜੇ ਗਵਰਨਰ ਸਾਹਿਬ ਨੂੰ ਮਿਲੇ ਹਾਂ ਔਰ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਇਹਦੇ ਵਿੱਚ ਜਿਹੜੀਆਂ ਪੁਲਿਸ ਪੰਜਾਬ ਪੁਲਿਸ ਦੇ ਉੱਤੇ ਸਾਨੂੰ ਯਕੀਨ ਨਹੀਂ ਹੈਗਾ ਇਹਦੇ ਲਈ ਸਾਨੂੰ ਕੇਂਦਰੀ ਫੋਰਸਿਸ ਜਿਹੜੀਆਂ ਚੁਣਾਵ ਦੇ ਉੱਤੇ ਲਗਾਈਆਂ ਜਾਣ ਔਰ ਇਹ ਜਿਹੜੀ ਦੇਖ ਰੇਖ ਜਿਹੜੀ ਚੁਣਾਵ ਹੈ ਉਹ ਕਿਸੇ ਸਿਟਿੰਗ ਜਿਹੜਾ ਹਾਈ ਕੋਰਟ ਦੇ ਜੱਜ ਹੈ ਉਸ ਦੀ ਰਹਿਨਮਾਈ ਦੇ ਵਿੱਚ ਉਹਦੇ ਇਨਕੁਆਇਰੀ ਵੀ ਕੀਤੀ ਜਾਵੇ ਔਰ ਜਿਹੜੀ ਇਨਕੁਆਇਰੀ ਇਹਨੂੰ ਮੋਨੀਟਰਿੰਗ ਵੀ ਉਧਰ ਕਰੇ ਕਿਉਂਕਿ ਇਲੈਕਸ਼ਨ ਕਮਿਸ਼ਨ ਵੀ ਇਸ ਵੇਲੇ ਨਿਸ਼ਕਰਿਆ ਹੋ ਚੁੱਕਾ ਕਿਉਂਕਿ ਪੁਲਿਸ ਔਰ ਜਿਹੜੇ ਬਾਕੀ ਤੰਤਰ ਇਹਨਾਂ ਦੇ ਕਾਂਗਰਸ ਦੇ ਜਿਹੜੇ ਆਮ ਲੋਕਾਂ ਦੇ ਹੱਥ ਵਿੱਚ ਆ ਚੁੱਕਾ ਉਹਨਾਂ ਦੀ ਲੀਡਰਸ਼ਿਪ ਦੇ ਥੱਲੇ ਆ ਚੁੱਕਾ ਇਸ ਕਰਕੇ ਇਲੈਕਸ਼ਨ ਕਮਿਸ਼ਨ ਵੀ ਇੱਥੇ ਪੂਰੀ ਤਰ੍ਹਾਂ ਉਹ ਅਸਹਾਏ ਮਜਬੂਰ ਆ ਇਹਨਾਂ ਦੇ ਅੱਗੇ ਇਹਨਾਂ ਦੀ ਗੁੰਡਾਗਰਦੀ ਦੇ ਥੱਲੇ ਔਰ ਇਸ ਕਰਕੇ ਅਸੀਂ ਕਿਹਾ ਕਿ ਇਹਦੀ ਜਿਹੜੀ ਇਨਕੁਆਇਰੀ ਵੀ ਉਹ ਵੀ ਸਿਟਿੰਗ ਜੱਜ ਕੋ ਕਿਸੇ ਰਿਟਾਇਰਡ ਜੱਜ ਕੋ ਨਾ ਕਰਾਈ ਜਾਵੇ ਸਿਟਿੰਗ ਜੱਜ ਕੋ ਕਰਾਈ ਜਾਵੇ ਔਰ ਜਿਹੜੇ ਇਲੈਕਸ਼ਨਾਂ ਦਾ ਪ੍ਰੋਸੈਸ ਜਿਹੜਾ ਆ ਉਹ ਨਿਸ਼ਪਕਸ਼ ਕਰਾਉਣ ਦੇ ਲਈ ਕੇਂਦਰੀ ਜਿਹੜੀਆਂ ਫੋਰਸਿਸ ਜਿਹੜੀਆਂ ਉਹ ਵੀ ਲਗਾਈਆਂ ਜਾਣ ਤਾਂ ਕਿ ਲੋਕਾਂ ਦੇ ਵਿੱਚ ਜਿਹੜਾ ਡਰ ਖੌਫ ਪੈਦਾ ਹੋਇਆ ਉਹਨੂੰ ਖਤਮ ਕਰਕੇ ਲੋਕਤੰਤਰ ਨੂੰ ਅਸੀਂ ਬਹਾਲ ਕਰ ਸਕੀਏ।